ਕੱਲ ਤੁਸੀਂ ਦੇਖਿਆ ਹੋਣਾ ਗਾ ਸਾਡੇ ਹੱਥਾਂ 'ਚ ਕਿਹਾ ਮੈਚ ਨਿਕਲਿਆ, ਸਾਨੂੰ ਵੀ ਨਹੀਂ ਪਤਾ ਲੱਗਿਆ ਕੀ ਹੋਇਆਗਾ। ਉੱਧਰ ਫਿਰ ਵਿਰਾਟ ਕੋਹਲੀ ਬੋਲਣ ਲੱਗ ਪਿਆ, ਕਹਿੰਦਾ ਚੱਕਰ ਕੇ ਬਣਿਆ ਸਾਥੇ ਮੈਚ, ਕਿਹਾ ਨਹੀਂ ਖੇਡੀ ਹੋਈ, ਕੋਈ ਨਾ ਬੰਨੀ ਤਾਂ ਨਹੀਂ ਦਿੱਤੇ ਆ। ਮੈਂ ਫਿਰ ਬੋਲਿਆ, ਮੈਂ ਕਿਹਾ ਬੰਨਿਆ ਬੁੰਨਿਆ ਕੋਈ ਨਾ ਹੈ ਨਹੀਂ, ਸਾਡੀਆਂ ਆਪਣੀਆਂ ਗਲਤੀਆਂ ਨੇ। ਤੁਹਾਨੂੰ ਮੈਂ ਪਹਿਲਾਂ ਹੀ ਬੋਲਿਆ, ਮੈਂ ਕਿਹਾ ਆਪਣੇ ਆਪਣੇ ਬੀੜੀਆਂ ਦੇ ਬੰਡਲ ਜੇਬੇ ਪਾਏ ਸੜੇ, ਪਰ ਤੁਸੀਂ ਕੋਈ ਨਾ ਪਾਏ ਨਹੀਂ, ਫਿਰ ਮੈਂ ਸਵਾਹ ਜਿੱਤਣਾ। ਨਾਲੇ ਜਿਹੜਾ ਇਕੱਲੇ ਵਾਲਾ ਮੈਚ ਹਾਰਿਆ, ਇਹਦਾ ਕਾਰਨ ਇਹੀ ਹੈ ਜਿਹੜੀ ਅਸੀਂ ਗਰਾਊਂਡ 'ਚ ਬੀੜੀ ਬੂੜੀ ਨਹੀਂ ਪੀਤੀ। ਜੇ ਕਦੀ ਬੀੜੀ ਪੀਤੀ ਹੁੰਦੀ ਤਾਂ ਅਸੀਂ ਬੈਟਿੰਗ ਵੀ ਵਧੀਆ ਕਰਨੀ ਤਾਂ ਬੋਲਿੰਗ ਵੀ ਵਧੀਆ ਕਰਨੀ ਜੀ। ਪਰ ਗਲਤੀਆਂ ਕੁਦੀਆਂ, ਗਲਤੀਆਂ ਵੀ ਆਪਣੀਆਂ, ਦੂਏ ਬੰਦੇ ਨੂੰ ਕੇਸ ਦੋਸ ਲਾਉਣਾ। ਮੈਚ ਤਾਂ ਅਸੀਂ ਆਪਣੀ ਗਲਤੀਆਂ ਨਾਲ ਹਾਰਿਆਂਗੇ। ਮੈਂ ਤਾਂ ਵਿਰਾਟ ਕੋਹਲੀ ਨੂੰ ਪਹਿਲਾਂ ਹੀ ਬੋਲੀ ਤਾਂ, ਮੈਂ ਕਿਹਾ ਆਸਟ੍ਰੇਲੀਆ ਨੇ 353 ਰਨ ਬਣਾਏ ਤੇ ਸਾਨੂੰ ਮੈਚ ਜੁਗਤੀ ਨਾਲ ਖੇਡਣਾ ਪਊਣਾ ਗਾ। ਫਿਰ ਵਿਰਾਟ ਕੋਹਲੀ ਬੋਲਣ ਲੱਗ ਪਿਆ, ਕਹਿੰਦਾ ਆਸਟ੍ਰੇਲੀਆ ਕਿੰਨੇ ਰਨ ਬਣਾਏ? 353 ਰਨ ਬਣਾਏ, ਅਸੀਂ ਤਾਂ ਇਹਨਾਂ ਦੀ ਟਿਵ ਰੀਟਾਇਰ ਕਰ ਦੇਣੀ ਹੈ। ਮੈਂ ਫਿਰ ਬੋਲਿਆ, ਮੈਂ ਕਿਹਾ ਟਿਵ ਰੀਟਾਇਰ ਤੁਸੀਂ ਸਵਾਹ ਕਰਨੀ, ਟਿਵ ਰੀਟਾਇਰ ਉਹਨਾਂ ਨੇ ਕਰ ਦੇਣੀ ਫੜੀ, ਨਾ ਤੁਹਾਡੇ ਕੋਲ ਬੀੜੀ ਹੈ ਨਾ ਤੁਹਾਡੇ ਕੋਲ ਕੂਲੇ ਪਏ ਹੋਊਗਾ, ਤੁਸੀਂ ਮੈਚ ਖੇਡਣ ਆਏ ਹੋਗੇ। ਫਿਰ ਇਹ ਅੱਗੇ ਬੋਲਣ ਲੱਗ ਪਿਆ, ਕਹਿੰਦਾ ਬੀੜੀ ਤਾਂ ਹੈ ਨਹੀਂ ਮੇਰੇ ਕੋਲ, ਨਾ ਮੇਰੇ ਕੋਲ ਕੂਲੇ ਪਏ, ਮੇਰੇ ਕੋਲ ਤਮਾਖੂ ਹੈਗਾ ਪਿਆ, ਤਮਾਖੂ ਮਲ ਲੈਣੇਗੇ। ਮੈਂ ਫਿਰ ਬੋਲਿਆ, ਮੈਂ ਕਿਹਾ ਤਮਾਖੂ ਨੂੰ ਮੁੱਖ ਰਹਿਣ ਦੇ, ਤਮਾਖੂ ਨਸ਼ਾ ਬੜਾ ਹੁੰਦਾ, ਸਾਥੇ ਬੈਟਿੰਗ ਵੀ ਨਹੀਂ ਹੋਣੀ, ਅਸੀਂ ਪਤਾ ਨਹੀਂ ਕਿੱਥੇ ਪੁੱਠੇ ਹੋਈਏ ਡਿੱਗੇ ਹੋਣਾ ਗਾ। ਫਿਰ ਇਹ ਬੋਲਣ ਲੱਗ ਪਿਆ, ਕਹਿੰਦਾ ਇਹ ਕਰਨਾ, ਤਮਾਖੂ ਚੂਨਾ ਘੱਟ ਪਾ ਲੈਣਾ, ਨਸ਼ਾ ਘੱਟ ਹੋਣਾ, ਨਾਲ ਸਰੀਰ ਵੀ ਬਣਿਆ ਰਹਿਣਾ ਗਾ। ਮੈਂ ਕਿਹਾ ਦੇਖੀ ਲੈ ਬਾਈ, ਜਿਵੇਂ ਤੇਰਾ ਦਿਲ ਕਰਦਾ ਉਹਾਂ ਕਰ ਲੈ, ਇਹ ਵੀ ਫਟਾਫਟ ਇਹਨੇ ਪੂੜੀ ਕੱਢੀ ਤਾਂ ਉੱਥੇ ਗਰਾਊਂਡ 'ਚ ਮਲਣ ਬਹੀ ਆ। ਮੈਂ ਫਿਰ ਇਹਨੂੰ ਬੋਲਿਆ, ਮੈਂ ਇੱਥੇ ਗਰਾਊਂਡ 'ਚ ਬੜਾ ਦਿਖਾ ਦੇ, ਇੱਥੇ ਮਾਂ ਮਲਾ ਤਮਾਖੂ, ਉੱਧਰ ਬਾਹਰ ਮਲਿਆ ਜਾਈਏ, ਕਹਿੰਦਾ ਕੱਖ ਨਹੀਂ ਹੁੰਦਾ, ਕਹਿੰਦਾ ਇੱਥੇ ਮਲ ਲੈਣਾ ਗਾ। ਇਹਨੀ ਭਾਈ ਫਟਾਫਟ ਮਲੀਏ, ਮੇਰੇ ਅੱਗੇ ਕਰੀ ਤਾਂ ਮੈਂ ਵੀ ਦੋ ਚੁਟਕੀਆਂ ਲਈਆਂ, ਇਹਨੀ 3-4 ਚੁਟਕੀਆਂ ਲੈ ਲਈਆਂ। ਉਹ ਤੋਂ ਬਾਅਦ ਮੈਨੂੰ ਪਤਾ ਇਹਨੂੰ ਲੱਗਾ ਮੈਂ ਤਾਂ ਔਰ ਭਤੌਰਾ ਹੋਈ ਹੈ, ਮੇਰਾ ਤਾਂ ਸਿਰ ਉਹੀ ਘੁੰਮੀ ਨਿਕਲਿਆ। ਉਹ ਤਾਂ ਵਿਰਾਟ ਕੋਹਲੀ ਫਿਰ ਔਰ ਭਤੌਰੀਆਂ ਗੱਲਾਂ ਕਰੀ, ਉੱਧਰ ਫਿਰ ਅੰਪਾਇਰ ਵੀ ਬਾਜਾਂ ਮਾਰੀ, ਕਹਿੰਦਾ ਤੁਸੀਂ ਬੈਟਿੰਗ ਕਿਹਾ ਨਹੀਂ ਕਰੇ? ਮੈਂ ਕਿਹਾ ਬੈਟਿੰਗ ਸਵਾਹ ਕਰਨੀ, ਇੱਥੇ ਸਾਨੂੰ ਪਤਾ ਹੀ ਨਹੀਂ ਕੱਖ ਵੀ ਲੱਗਾ ਤਾ। ਉਹ ਤੋਂ ਬਾਅਦ ਫਿਰ ਭਾਈ ਮੈਂ ਹੌਸਲਾ ਜਿਹਾ ਰੱਖੀ ਬੈਟਿੰਗ ਕਰਨ ਲਈ ਪਿਆ, ਤਾਂ 5-7 ਬੋਲਾਂ ਖੇਡੀਆਂ ਤਾਂ ਉਹਨਾਂ ਨੇ ਮੈਨੂੰ ਪਹਿਲਾਂ ਆਊਟ ਕਰੀ ਰਹੀ ਤਾ। ਉਹ ਤੋਂ ਬਾਅਦ ਫਿਰ ਮੈਂ ਅੰਪਾਇਰ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਲੱਗਾ ਤਾਂ ਮੈਂ ਆਊਟ ਹਾਂ? ਕਹਿੰਦਾ ਹੋਰ ਆਊਟ ਆ ਹੀ ਨਹੀਂ, ਕੋਈ ਚੱਲਣੇ ਵਾਲੀ ਗੱਲ ਕਰ, ਤੁਹਾਨੂੰ ਕੋਈ ਬੋਲਿਆ ਤਮਾਖੂ ਖਾਣੇ ਨੂੰ? ਮੈਂ ਭਾਈ ਫਿਰ ਅੰਪਾਇਰ ਨੂੰ ਬੋਲਿਆ, ਮੈਂ ਕਿਹਾ ਮੈਂ ਤਮਾਖੂ ਨਹੀਂ ਖਾਂਦਾ, ਮੈਂ ਤਾਂ ਬੀੜੀ ਪੀਣ ਵਾਲਾ ਬੰਦਾ, ਇਹ ਤਾਂ ਅੱਜ ਇਹਨੂੰ ਬਿਮਾਰੀ ਪਈ ਹੈ, ਇਹਨੇ ਖਵਾਈ ਤਾਂ ਗਾ। ਮੈਂ ਫਿਰ ਵਿਰਾਟ ਕੋਹਲੀ ਨੂੰ ਬੋਲਿਆ, ਮੈਂ ਜੁਗਤੀ ਨਾਲ ਖੇਡਿਆ, ਮੇਰਾ ਕੰਮ ਤਾਂ ਉਹੀ ਹੈ, ਨਾ ਹੋ ਤੇਰਾ ਕੰਮ ਵੀ ਹੋਈ ਹੈ। ਉਦੋਂ ਬਾਅਦ ਪਤਾ ਨਹੀਂ ਵਿਰਾਟ ਕੋਹਲੀ ਨੂੰ ਕਿ ਇਹ 10-15 ਮਿੰਟ ਹੀ ਖੇਡਿਆ ਹੋਗਾ ਤਾਂ ਉਹ ਵੀ ਮੇਰੇ ਮਗਰ ਚੱਲਿਆ। ਉੱਧਰ ਫਿਰ ਮੈਕਸਵੈਲ ਨੇ ਬੜੀ ਭੰਨ ਤੋੜ ਕੀਤੀ, ਉਹਨੇ 4-5 ਵਿਕਟਾਂ ਦਈਆਂ, ਫੁੰਡੀ ਲਈਆਂ। ਫਿਰ ਮੈਨੂੰ ਵਿਰਾਟ ਕੋਹਲੀ ਬੋਲਣ ਲੱਗ ਪਿਆ, ਕਹਿੰਦਾ ਮੈਂ ਤਾਂ ਬੜੀ ਉਮੀਦ ਲਾਈ ਆਇਆ ਵੀ ਮੈਂ ਆਸਟ੍ਰੇਲੀਆ ਦੀ ਝੰਡ ਲਾਣੀ, ਇਹਨਾਂ ਤਾਂ ਮੇਰੀ ਝੰਡ ਲਾਈ ਰੱਖਦੀ।